हेलो, वेलकम टू द वर्ल्ड ऑफ पॉजिटिव वाइब्स। पॉजिटिव वाइब यूट्यूब चैनल विच आप सब जी का स्वागत है। अज आप लेके आए हैं एक नवी सीरीज़ अकाउंट, जड़ा कि पटवारी दे विच आऊगा भाई, घट्टो घट 10 नंबर का। ठीक है जी, अकाउंट तुसी हुण तक जिवें मैं पढ़ाऊँगा ना तो पढ़िया होगा, ठीक है, तो ना ही तुसी याद किया होगा। क्योंकि देखो अकाउंट जड़ा है बेसिकली मोस्ट ऑफ स्टूडेंट का की होगा बैकग्राउंड, मतलब कमर्स घट होंगे तो अकाउंट उन्होंने वास्ते एक डिफिकल्ट सब्जेक्ट बन सकता, लेकिन वो इन्ना डिफिकल्ट है नहीं। ठीक है, उन्होंने एक पढ़ने का तरीका है, वो तरीका मैं दसूँगा अज की वीडियो के। समझ लो कि अज की वीडियो सिर्फ इंट्रोडक्शन वीडियो है कि रिगार्डिंग अकाउंटिंग सब्जेक्ट के रिगार्डिंग। ठीक है जी, आप अकाउंटिंग पढ़ना बहुत ही इंट्रस्टिड वे दे नाल। ठीक है, अच्छा जे आप कल्ली थ्यूरी पढ़न बैठांगे उहदे विच की होगा, अपना एक तो इंट्रस्ट नहीं बनना, दूजा की आपां नूं पता नहीं चलना कि क्वेश्चन किस तरह के आते हैं पेपरों के। ठीक है जी, इस करके अकाउंटिंग के पहला तो जिहड़े पुराने पटवारी के पेपर होए आ, चाहे वह अपनी स्टेट के होए आ, चाहे हरियाणे के होए आ, चाहे राजस्थान के होए आ, ठीक है, किसी भी स्टेट के है, एक बार उन्होंने पढ़ो, उत्तों थोड़ा एक आइडिया मिल जूगा कि अकाउंटिंग के क्वेश्चन आते किमें आ। बाकी देखो मैं तो कराऊँगा ही कराऊँगा, आपके लैवल से सैल्फ स्टडी भी करनी बहुत जरूरी है। ठीक है, हुण मेरा तरीका सबनों पता है, मैं कोई भी सबजैक्ट करा पहला की करा एम सी क्यू के बेस के उपर थ्यूरी लैके चलता है। ठीक है, आम तुम्हें देखा होगा पहले थ्यूरी करते हैं, थ्यूरी के बेस से एम सी क्यू कराते हैं, पर अपना की है स्मार्ट वे है, स्मार्ट वे की अपना उल्ट वे कह लो, चाहे कि आप पहले एम सी क्यू करने, एम सी क्यू के बेस के उपर ही थ्यूरी करनी है। ठीक है, वो क्यों करते हैं राजे, क्योंकि तुम्हें पता कि जेडे मोस्टली क्वेश्चन रिपीट होंगे पंजाब एग्जाम के। ठीक है, सब तो पहला तो अगर आप पुराने क्वेश्चन के एम सी क्यू चक लीए वो उपर जी थ्यूरी है पहला वो कर लाँगे, देखो अपना की होजूगा, समझ लो 70 to 80% काम अपना हो जाना है। उस तो बाद जो मिसलेनियस क्वेश्चन रह जाएंगे या थ्योरी रह जूगी वो आप वीडियो के करते रहेंगे। ठीक है, तो अज सिर्फ तुम्हें देखनी है यह वीडियो और दसना कि कमेंट सैक्शन के सिर्फ दसना है कि ये आप इंप्रूव कर सकते हैं, जो मैथड वधिया लगे या कोई होर ढंग लैके आइए जिद ईजी वे दे नाल अकाउंटिंग दे विच की बने, इंट्रस्ट बने और अपना मैक्सीमम तो मैक्सीमम मार्क्स आ सकन। बाकी थोड़ा पता ही है मेरा, जिम्मे मेरी गरंटी है राजे, मैं थोड़ा आप ही कहना हूं, मान लो 10 क्वेश्चन आने हैं, 8 तो लैके 9 क्वेश्चन थोड़े 101% मेरे वीडियो देखने के नाल की हो जाएंगे राइट। ठीक है, वो राइट तो हो गए जो तुम मेरी वीडियो देखते हैं, प्लस की करते हैं पूल पूल तो मैं पहला क्या अपना की मैथड की है, आप पहले वीडियो लैके आने, वीडियो के बेस के उपर आप करते हैं पोल करते हैं या क्विज करते हैं। ठीक है, तो मेरी हंबल रिक्वेस्ट है उन्होंने स्टूडेंट्स को जेडे वीडियो देख के छड़ देंगे लेकिन पोल नहीं अटेंड करते। ठीक है राजे, पोल सिर्फ थोड़े वास्ते है, देखो तुम वीडियो देखोगे नाल एक थोड़ी रिविजन हो जाएगी, चाहे तुम एक दिन बाद अटेंड कर लिया करो पोल। ठीक है, वैसे मैं यही करता सवेरे वीडियो पा के शाम को पोल करता हूं। ठीक है, तो जे तुम कोई चाहते कि पर्टिकुलर टाइम रखना पोल का, वो भी रख लेंगे आप कि उस टाइम सारे इकट्ठे ऑनलाइन हो सकीए। बाकी डिस्क्रिप्शन के लिंक पाया है टैलीग्राम ग्रुप का, पॉजिटिव वाइब, ठीक है, स्मार्ट वे लर्निंग ग्रुप का नाम है, उत्थे जाके तुसी एक ग्रुप में ज्वाइन कर लो भाई, उत्थे होर भी इनफॉर्मेशन, चाहे कोई नवी गवर्नमेंट जॉब आती है जां कोई होर नोट्स हो गए, PDF हो गए, उत्थे तुहानू मिल जूगा। बाकी अपनी कंप्यूटर सीरीज़ चल रही है उन्होंने देखो, GK सीरीज़ चल रही है उन्होंने भी देखो। ठीक है, जे चंगा लगे वीडियो तो लाइक का बटन नप दियो, सबसक्राइब का नप दियो, अदरवाइज वीडियो देख के चाहे छड़ दियो, कोई चक्कर ही नहीं। ठीक है जी, फिलहाल चलो आप अज तुहानू मैं अकाउंटिंग कराना, ये मैं सिर्फ 3-4 क्वेश्चन दसे है कि किवें आ सकते और किवें आए हुए आ। चलो जी, फिलहाल आप अकाउंटिंग करते हैं, अकाउंट भी कह देंगे, अकाउंटिंग कह देंगे, अकाउंटेंसी भी कही जाते हैं। ठीक है, हुण ए वर्ड दे विच भी फर्क हैगा, इतों भी क्वेश्चन बन सकता है, वो करांगे आपां अज दी वीडियो दे विच। चलो जी, आ देखो ये क्वेश्चन हुण की है, पिछली बार जो सब तो पहली बार पटवारी का पेपर होया सीगा, जो ये पेपर कैंसल हो गया सी, उहदे विच क्वेश्चन ये आया होया, कहिंदा द परसन, आ देखो कहना द परसन हू इंट्रोड्यूस कैपीटल इन टू द बिजनेस इज कॉल्ड, कहता भी जोड़ा बंदा कैपीटल, हूँ तो अपन दो वर्ड पता चाहिए एक तो भी कैपीटल की होंगे, कैपीटल का मीनिंग की है पंजाबी डेली लाइफ के कैपीटल थोड़ी यूज करते हैं। ठीक है, वो कहता भी जोड़ा बंदा बिजनेस के कैपीटल लगा कहते की है। ठीक है, हूँ देखो कई मैं आपकी गल लैके चला, मैं पिंड के बैकग्राउंड तो बिलोंग करना, सरकारी स्कूलों पढ़िया, मेरी इंग्लिश इन्नी हाई नहीं हैगी और मैं पता कि जेडे मोस्टली जी मेरी वीडियो देखते हो बच्चे भी पिंड में बिलोंग करते हैं, मतलब कोई कॉन्वेंट स्कूलों के नहीं पढ़े हुए, तो उन्होंने हैल्प वास्ते देखो सब तो पहला मैं वीक स्टूडेंट की हैल्प वास्ते जे फाइनैशली वीक उन्होंने हैल्प वास्ते ही चैनल शुरू किया है और मेरा टीचा है कि मैं वो उन्होंने हैल्प कर सकाँ। तो तुम हैल्प कि कर सकते हो, तुम उन्होंने बच्चों तक वीडियो बचाओ जे थोड़े सर्कल के है जिन्होंने नहीं पता चैनल बारे। ठीक है, हूँ देखो इतने कहता भी कैपिटल लगा जो बंद बिजनेस के, कहें की है
ਠੀਕ ਹੈ ਇੱਕ ਥੋੜ੍ਹਾ ਜਿਹਾ ਆਈਡੀਆ ਤਾਂ ਆਪਾਂ ਨੂੰ ਹੋ ਗਿਆ ਹੋਊਗਾ ਵੀ ਜਿਹੜਾ ਬੰਦਾ ਬਿਜ਼ਨਸ ਦੇ ਵਿੱਚ ਕੈਪੀਟਲ ਲਗਾਉਂਦਾ ਉਹਨੂੰ ਕੀ ਕਹਿੰਦੇ ਆ ਵੀ ਓਨਰ ਕਹਿ ਸਕਦੇ ਹੈ ਨਾ, ਇੱਕ ਤਾਂ ਆਈਡੀਆ ਆਪਾਂ ਨੂੰ ਹੋ ਗਿਆ ਹੋਊਗਾ ਓਨਰ ਬਾਰੇ, ਪਰ ਅਗਲਾ ਆਈਡੀਆ ਆਪਾਂ ਨੂੰ ਨਹੀਂ ਹੋ ਰਿਹਾ ਕਿਉਂਕਿ ਇਹਦੇ ਵਿੱਚ ਦੇਖੋ ਇੱਕ ਆਪਸ਼ਨ ਪਈ ਆ ਬੋਥ ਏ ਐਂਡ ਬੀ, ਹੁਣ ਜਿੱਥੇ ਬੋਥ ਪਈ ਹੋਵੇ ਉੱਥੇ ਥੋੜ੍ਹਾ ਜਿਹਾ ਬੰਦਾ ਕੀ ਹੋ ਜਾਂਦਾ ਕਨਫਿਊਜ਼ ਹੋ ਜਾਂਦਾ, 50-50 ਵਾਲਾ ਕੰਮ ਹੋ ਜਾਂਦਾ ਵੀ ਇੱਕ ਆਪਸ਼ਨ ਹੋਊਗੀ ਜਾਂ ਦੋਨੇ ਇਕੱਠੀਆਂ ਹੋਣਗੀਆਂ। ਠੀਕ ਹੈ ਦੇਖੋ ਇਹਦਾ ਆਂਸਰ ਤਾਂ ਬੋਥ ਹੈ ਉਹ ਤੁਹਾਡੇ ਸਾਹਮਣੇ ਮੈਂ ਦੱਸਤਾ, ਲੇਕਿਨ ਪੇਪਰ ਦੇ ਵਿੱਚ ਤਾਂ ਆਂਸਰ ਨਹੀਂ ਹੋਊਗਾ, ਪੇਪਰ ਵਿੱਚ ਤਾਂ ਆਪਾਂ ਹੀ ਆਂਸਰ ਲਾਉਣਾ ਤਾਂ ਉੱਥੇ ਕਨਫਿਊਜ਼ਨ ਕ੍ਰੀਏਟ ਹੋਊਗੀ। ਹੁਣ ਦੇਖੋ ਹੁਣ ਮੇਰੇ ਪੜ੍ਹਾਉਣ ਦਾ ਮੈਥਡ ਕਿ ਇਸ ਕੁਸ਼ਚਨ ਦੇ ਉੱਪਰ ਆਪਾਂ ਥਿਊਰੀ ਕਰਾਂਗੇ ਉਹ ਹੈਗੀ ਨੈਕਸਟ ਸਲਾਈਡ, ਫਿਰ ਆਪਾਂ ਕੁਸ਼ਚਨ 'ਤੇ ਵਾਪਸ ਆਵਾਂਗੇ। ਆਹ ਦੇਖੋ ਜੀ ਤੁਹਾਡੇ ਵਾਸਤੇ ਮੈਂ ਪੰਜਾਬੀ ਚੱਕ ਕੇ ਲਿਆਇਆ, ਇਹ ਹੈਗੀ ਆ ਪਲੱਸ ਵਨ ਪਲੱਸ ਟੂ ਦੀ ਬੁੱਕ ਹੈ, ਉਹਦੇ ਵਿੱਚੋਂ ਹੀ ਮੈਂ ਛਾਂਟ ਕੇ ਦੇਖੋ। ਹੁਣ ਕਹਿੰਦਾ ਵੀ ਆਹ ਦੇਖੋ ਸਵਾਮੀ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ, ਸਵਾਮੀ ਕਿਹਨੂੰ ਕਹਿੰਦੇ ਆ ਜਿਹੜਾ ਕਿ ਕਿਸੇ ਚੀਜ਼ ਦਾ ਮਾਲਕ ਹੋਵੇ। ਹੁਣ ਦੇਖੋ ਓਨਰ ਹੋ ਗਿਆ, ਪ੍ਰੋਪਰੇਟਰ ਹੋ ਗਿਆ। ਕਹਿੰਦਾ ਵੀ ਜਿਹੜਾ ਵਿਅਕਤੀ ਕਿਸੇ ਵਪਾਰ ਨੂੰ ਸ਼ੁਰੂ ਕਰਨ ਵਿੱਚ ਪਹਿਲ ਕਰਦਾ ਹੈ ਜਾਂ ਆਪਣੇ ਪੈਸੇ ਦਾ ਕੀ ਕਰਦਾ ਨਿਵੇਸ਼, ਜਾਂ ਮਤਲਬ ਕੀ ਕਰਦਾ ਪੈਸਾ ਲਗਾਉਂਦਾ, ਠੀਕ ਹੈ, ਜਾਂ ਪਹਿਲ ਕਰਦਾ। ਜਿਵੇਂ ਮੰਨ ਲਓ ਮੈਂ ਕੋਈ ਦੁਕਾਨ ਖੋਲ੍ਹਣੀ, ਮੰਨ ਲਓ ਸਪੋਜ਼ ਕਰ ਲਓ ਮੈਂ ਕਰਿਆਨੇ ਦੀ ਦੁਕਾਨ ਖੋਲ੍ਹਣੀ ਹਾਂ, ਮੈਂ ਕੀ ਕਰੂੰਗਾ ਉੱਥੇ ਇਨਵੈਸਟ ਕਰੂੰਗਾ, ਮੈਂ ਹੀ ਪਹਿਲ ਕਰੂੰਗਾ ਅਤੇ ਮੈਂ ਕੀ ਹੋ ਗਿਆ ਉੱਥੇ ਓਨਰ ਹੋ ਗਿਆ। ਅਤੇ ਦੂਸਰਾ ਵਰਡ ਵੀ ਤੁਸੀਂ ਯਾਦ ਰੱਖਣਾ ਭਾਈ ਪ੍ਰੋਪਰੇਟਰ, ਠੀਕ ਹੈ। ਤਾਂ ਕਹਿੰਦਾ ਕਿ ਪੈਸੇ ਦਾ ਨਿਵੇਸ਼ ਕਰਦਾ ਅਤੇ ਵਪਾਰ ਦੀ ਜੋਖਮ, ਜੋਖਮ ਹੁੰਦਾ ਹੈ ਰਿਸਕ। ਦੇਖੋ ਜਦੋਂ ਵੀ ਆਪਾਂ ਕੋਈ ਬਿਜ਼ਨਸ ਸ਼ੁਰੂ ਕਰਦੇ ਹਾਂ ਉਹਦਾ ਰਿਸਕ ਤਾਂ ਹੁੰਦਾ ਹੀ ਹੈ ਨਾ ਕਿ ਚੱਲੂਗਾ ਜਾਂ ਨਹੀਂ ਚੱਲੂਗਾ, ਪ੍ਰੋਫਿਟ ਹੋਊਗਾ ਕਿ ਲੋਸ ਹੋਊਗਾ, ਆਪਣੇ ਸਿਰ ਲੈ ਲੈਂਦਾ ਕਿਉਂਕਿ ਉਹੀ ਲਏਗਾ ਜਿਹੜਾ ਬੰਦਾ ਪੈਸਾ ਲਗਾਏਗਾ, ਉਹਨੂੰ ਕੀ ਕਹਿੰਦੇ ਆ ਸਵਾਮੀ ਕਹਿੰਦੇ ਆ। ਪਹਿਲੀ ਗੱਲ ਬਾਅਦ ਚੱਲ ਗਈ, ਹੁਣ ਬਾਅਦ ਚੱਲ ਗਿਆ ਕਿ ਓਨਰ ਅਤੇ ਪ੍ਰੋਪਰੇਟਰ ਇੱਕ ਹੀ ਗੱਲ ਹੁੰਦੀ ਹੈ, ਠੀਕ ਹੈ। ਦੂਜਾ ਕਹਿੰਦਾ ਕੈਪੀਟਲ, ਦੇਖੋ ਹੁਣ ਕੈਪੀਟਲ ਆਪਾਂ ਨੂੰ ਪੂੰਜੀ ਪਤਾ, ਮਨੀ ਪਤਾ ਹੈ, ਠੀਕ ਹੈ, ਸਭ ਨੂੰ ਪਤਾ ਹੋਊਗਾ ਮਨੀ ਪੈਸਾ, ਲੇਕਿਨ ਕੈਪੀਟਲ ਦੇਖੋ ਕਈ ਬੰਦਿਆਂ ਨੂੰ ਨਹੀਂ ਪਤਾ ਹੋਊਗਾ ਜਿਹਨਾਂ ਦਾ ਬੈਕਗਰਾਊਂਡ ਕਮਰਸ ਨਹੀਂ ਹੋਊਗਾ। ਕਹਿੰਦਾ ਵੀ ਵਪਾਰ ਦੇ ਵਿੱਚ ਸਵਾਮੀ ਦੁਆਰਾ ਵਪਾਰ ਵਿੱਚ ਨਿਵੇਸ਼ ਕੀਤੀ ਗਈ ਰਕਮ ਕੀ ਕਹਾਉਂਦੀ ਹੈ, ਕੈਪੀਟਲ ਕਹਾਉਂਦੀ ਹੈ, ਜਿਹਨੂੰ ਕਹਿੰਦੇ ਪੂੰਜੀ। ਦੇਖੋ ਦੋਨੇ ਜੇ ਆਪਾਂ ਚੱਲ ਗਈਆਂ ਆਪਾਂ ਨੂੰ, ਠੀਕ ਹੈ। ਹੁਣ ਕਹਿੰਦਾ ਕਿ ਪੂੰਜੀ, ਕਹਿੰਦਾ ਕੀ ਹੈ ਜੇ ਆਪਾਂ ਨੂੰ ਪ੍ਰੋਫਿਟ ਹੋਊਗਾ, ਲਾਭ ਹੋਊਗਾ ਤਾਂ ਉਹਦੇ ਨਾਲ ਵੱਧ ਜਾਂਦੀ ਹੈ, ਜੇ ਹਾਨੀ ਹੋਊਗਾ ਤਾਂ ਘੱਟ ਜਾਂਦੀ, ਉਹ ਹੈ ਹੀ ਹੈ। ਮੰਨ ਲਓ ਮੈਂ 10,000 ਰੁਪਇਆ ਲਾਇਆ ਅਤੇ ਜੇ ਤਾਂ ਮੈਨੂੰ ਕੋਈ ਵਾਧਾ ਹੋ ਰਿਹਾ ਤਾਂ ਮੇਰੀ 15,000 ਬਣ ਸਕਦੀ, ਨਹੀਂ ਤਾਂ ਮੇਰਾ 5,000 ਹੀ ਰਹਿ ਜੂਗਾ, ਘਾਟਾ ਪਿਆ ਤਾਂ ਵੱਧ ਵੀ ਸਕਦਾ ਘੱਟ ਵੀ ਸਕਦਾ, ਹੈ ਨਾ। ਹੁਣ ਆਪਾਂ ਪਿਛਲੀ ਸਲਾਈਡ 'ਤੇ ਆਉਂਦੇ, ਦੇਖੋ ਦੋ ਚੀਜ਼ਾਂ ਬਾਅਦ ਚੱਲ ਗਈਆਂ ਆਪਾਂ ਨੂੰ, ਪ੍ਰੋਪਰੇਟਰ ਅਤੇ ਓਨਰ ਕਿਹਨੂੰ ਕਹਿੰਦੇ ਆ ਅਤੇ ਕੈਪੀਟਲ ਕਿਹਨੂੰ ਕਹਿੰਦੇ ਆ। ਹੁਣ ਵਾਪਸ ਆਓ, ਹੁਣ ਜਿਹਨੂੰ ਦੇਖੋ ਜਦੋਂ ਆਪਾਂ ਨੂੰ ਕੈਪੀਟਲ ਪਤਾ ਹੋਊਗਾ, ਕੈਪੀਟਲ ਕੀ ਹੋਊਗੀ, ਪੂੰਜੀ ਹੋਊਗੀ, ਪੈਸਾ ਹੋ ਗਿਆ ਆਪਾਂ ਨੂੰ ਪਤਾ ਲੱਗ ਗਿਆ। ਕਹਿੰਦਾ ਦਾ ਪਰਸਨ ਹੂ ਇੰਟਰੋਡਿਊਸ ਮਨੀ ਇੰਟੂ ਦਾ ਬਿਜ਼ਨਸ, ਕਿਉਂਕਿ ਕੈਪੀਟਲ ਨੂੰ ਕੀ ਕਹਿੰਦੇ ਮਨੀ, ਤਾਂ ਉਹਨੂੰ ਕੀ ਕਹਿੰਦੇ ਆਪਾਂ ਨੂੰ ਪਤਾ ਓਨਰ। ਤਾਂ ਆਪਾਂ ਜਦੋਂ ਇਹ ਪੜ੍ਹੀ ਹੋਊਗੀ ਥਿਊਰੀ, ਆਪਾਂ ਨੂੰ ਪਤਾ ਕਿ ਓਨਰ ਦਾ ਦੂਸਰਾ ਨਾਮ ਕੀ ਹੈ, ਪ੍ਰੋਪਰੇਟਰ, ਅਤੇ ਆਪਾਂ ਕੀ ਆਨਸਰ ਲਾ ਕੇ ਆਵਾਂਗੇ, ਬੋਥ ਏ ਐਂਡ ਬੀ। ਦੇਖੋ ਇੱਦਾਂ ਪੜ੍ਹਨਾ ਅਕਾਊਂਟ, ਇੱਦਾਂ ਚੀਜ਼ ਇੰਟਰਸਟ ਬਣੂਗੀ। ਜੇ ਤੁਸੀਂ ਸਿੱਧੀ ਥਿਊਰੀ ਪੜ੍ਹੀ ਜਾਓਗੇ, ਮਤਲਬ ਉਹ ਗੱਲ ਨਹੀਂ ਬਣੂਗੀ ਜਿਵੇਂ ਇਹ ਚੀਜ਼ ਨਾਲ ਬਣੂਗੀ। ਹੁਣ ਦੱਸੋ ਵੀ ਮੈਥਡ ਵਧੀਆ ਹੈ ਕਿ ਨਹੀਂ ਹੈ, ਜੇ ਵਧੀਆ ਹੈਗਾ ਤਾਂ ਲਾਈਕ ਦਾ ਬਟਨ ਦੱਬ ਦਿਓ ਭਾਈ, ਸ਼ੇਅਰ ਦਾ ਬਟਨ ਦੱਬ ਦਿਓ, ਠੀਕ ਹੈ। ਚਲੋ ਅੱਗੇ ਚੱਲਦੇ ਹਾਂ, ਆਪਾਂ ਇੱਦਾਂ ਹੀ ਪੜ੍ਹਨਾ ਹੈ। ਦੇਖੋ ਪਹਿਲੀ ਆਪਣੀ ਸਾਰੀ ਵੀਡੀਓ ਇੱਦਾਂ ਹੀ ਆਉਣਗੀਆਂ, ਉਸ ਤੋਂ ਬਾਅਦ ਜਿਹੜੀ ਬਚ ਜੂਗੀ ਜਿਹਦੇ ਉੱਪਰ MCQ ਨਹੀਂ ਆਏ ਹੋਏ ਉਹ ਆਪਾਂ ਇਕੱਲੀ ਥਿਊਰੀ ਪੜ੍ਹਾਂਗੇ, ਠੀਕ ਹੈ ਜੀ। ਹੁਣ ਦੇਖੋ ਆਹ ਕੁਸ਼ਚਨ ਦੇਖੋ, ਬਹੁਤ ਹੀ ਇਹ ਕੁਸ਼ਚਨ ਵੀ ਆਇਆ ਹੋਇਆ। ਕਹਿੰਦਾ ਸਮਟਾਈਮਸ, ਕਹਿੰਦਾ ਕਿਸੇ ਟਾਈਮ ਦਾ ਬਿਜ਼ਨਸ ਓਨਰ ਕੌਣ ਹੋ ਗਿਆ, ਪ੍ਰੋਪਰੇਟਰ ਹੋ ਗਿਆ, ਓਨਰ ਹੋ ਗਿਆ। ਕਹਿੰਦਾ ਹੈਜ਼ ਵਿਦਡਰਾਨ, ਵਿਦਡਰਾਨ ਹੁੰਦਾ ਕੱਢ ਲੈਣੀ ਕੋਈ ਚੀਜ਼, ਵਿਦਡਰਾਨ ਮਨੀ ਫਰੋਮ ਦਾ ਬਿਜ਼ਨਸ। ਮੰਨ ਲਓ ਕਹਿੰਦਾ ਕਿਸੇ ਟਾਈਮ ਜਿਹੜਾ ਓਨਰ ਹੈਗਾ, ਮਤਲਬ ਮੇਰਾ ਬਿਜ਼ਨਸ ਹੈ, ਮੈਂ ਪੈਸਾ ਕੱਢ ਵੀ ਸਕਦਾ ਨਾ ਜਿਹੜਾ ਮੈਂ ਦੁਕਾਨ 'ਤੇ ਲਗਾਇਆ। ਕਹਿੰਦਾ ਮੰਨ ਲਓ ਉਸਨੇ ਪੈਸਾ ਕੱਢ ਲਿਆ ਕਿਹਦੇ ਵਾਸਤੇ, ਆਪਣੇ ਪਰਸਨਲ ਯੂਜ਼ ਵਾਸਤੇ, ਤਾਂ ਉਹਨੂੰ ਕੀ ਕਹਿੰਦੇ ਆ, ਉਸ ਪੈਸੇ ਨੂੰ ਕੀ ਕਹਿੰਦੇ, ਮਤਲਬ ਜਿਹੜਾ ਪੈਸਾ ਕੱਢਿਆ। ਦੇਖੋ ਟੈਕਨੀਕਲ ਟਰਮ ਹੁੰਦੀਆਂ ਜਿਵੇਂ ਅਕਾਊਂਟਿੰਗ ਹੈਗੀ ਆ, ਅਕਾਊਂਟਿੰਗ ਦੇ ਵਿੱਚ ਵੀ ਟੈਕਨੀਕਲ ਟਰਮ ਹੋਣਗੇ। ਜਿਵੇਂ ਮੈਂ ਕੰਪਿਊਟਰ ਕਰਾਉਣਾ, ਤੁਹਾਨੂੰ ਮੈਂ ਦੱਸਦਾ ਹੁੰਦਾ ਨਾ ਕਿ ਫਲਾਣੀ ਚੀਜ਼ ਨੂੰ ਮੈਮਰੀ ਨੂੰ ਰੈਮ ਕਹਿੰਦੇ ਆ, ਰੈਮ ਇੱਕ ਟੈਕਨੀਕਲ ਵਰਡ ਹੈ ਮੈਮਰੀ ਦਾ, ਉਵੇਂ ਹੈ ਨਾ, ਉਵੇਂ ਇੱਥੇ ਹਰ ਇੱਕ ਚੀਜ਼ ਇੱਕ ਟੈਕਨੀਕਲ ਹੀ ਹੈ। ਹੁਣ ਦੇਖੋ ਉਹਨੂੰ ਕਹਿੰਦੇ ਆ ਡਰਾਇੰਗ, ਡਰਾਇੰਗ ਮਤਲਬ ਕਿ ਉਹ ਚੀਜ਼ ਜਿਹੜੀ ਪੈਸਾ ਕੱਢਿਆ ਉਹਨੂੰ ਕੀ ਕਹਿੰਦੇ ਆ, ਵਿਦਡਰੋਲ ਕਹਿ ਦਿੰਦੇ, ਡਰਾਇੰਗ ਕਹਿ ਦਿੰਦੇ, ਡਰਾਇੰਗ ਵਿਦਡਰੋਨ ਸੋਰੀ ਡਰਾਇੰਗ ਕਹਿ ਦਿੰਦੇ ਆ। ਆਪਾਂ ਵੈਸੇ ਡੇਲੀ ਲਾਈਫ ਵਿੱਚ ਕੀ ਬੋਲਦੇ ਹਾਂ ਕਿ ਵਿਦਡਰੋਲ ਕਰ ਲਿਆ ਆਪਾਂ ਮਨੀ, ਤਾਂ ਮੋਸਟਲੀ ਆਪਾਂ ਇੱਥੇ ਕਨਫਿਊਜ਼ ਹੋ ਜਾਵਾਂਗੇ, ਆਪਾਂ ਕੀ ਆਨਸਰ ਲਾ ਕੇ ਆਵਾਂਗੇ, ਵਿਦਡਰਾ ਲਗਾਵਾਂਗੇ, ਕਿਉਂਕਿ ਆਪਾਂ ਨੂੰ ਪਤਾ ਕਿ ਵਿਦਡਰੋਲ ਦਾ ਮਤਲਬ ਕੀ ਹੁੰਦਾ, ਪੈਸਾ ਕੱਢਣਾ। ਪਰ ਅਕਾਊਂਟਿੰਗ ਦੇ ਵਿੱਚ ਉਹਦਾ ਮੀਨਿੰਗ ਕੀ ਹੈ ਭਾਈ, ਉਹਦੇ ਵਿੱਚ ਡਰਾਇੰਗ ਆ ਮੀਨਿੰਗ ਉਹਦਾ। ਹੁਣ ਉਹ ਪਤਾ ਕਿਵੇਂ ਚੱਲੂਗਾ ਵੀ ਡਰਾਇੰਗ ਮੀਨਿੰਗ ਹੈ, ਆਪਾਂ ਇਹਦੇ ਉੱਪਰ ਕਰਾਂਗੇ ਬੇਸ ਉੱਪਰ ਥਿਊਰੀ। ਚਲੋ ਵੀ ਅਗਲੀ ਸਲਾਈਡ ਦੇ ਵਿੱਚ ਵੱਧਦੇ ਆਪਾਂ। ਆਹ ਦੇਖੋ ਹੁਣ ਡਰਾਇੰਗ ਬਾਰੇ, ਡਰਾਇੰਗ ਹੁੰਦਾ ਕਿ ਜਿਹਨੂੰ ਆਹਰਣ ਕਹਿ ਦਿੰਦੇ ਪੰਜਾਬੀ ਦੇ ਵਿੱਚ। ਕਹਿੰਦਾ ਇਹ ਉਹ ਰਕਮ ਹੁੰਦੀ ਹੈ ਜਾਂ ਲਾਭ ਹੁੰਦਾ ਹੈ ਜੋ ਕਿ ਸਵਾਮੀ ਦੁਆਰਾ, ਸਵਾਮੀ ਕੌਣ, ਓਨਰ ਦੁਆਰਾ, ਕਹਿੰਦਾ ਨਿੱਜੀ ਮਤਲਬ ਪਰਸਨਲ ਜਾਂ ਘਰੇਲੂ ਵਰਤੋਂ ਲਈ ਵਪਾਰ ਵਿੱਚੋਂ ਕਢਵਾਈ ਜਾਂਦੀ ਹੈ। ਤਾਂ ਦੇਖੋ ਡਰਾਇੰਗ ਤੋਂ ਬਾਅਦ ਚੱਲ ਗਿਆ ਆਪਾਂ ਨੂੰ ਕਾਹਦੇ ਵਾਸਤੇ ਆ, ਜਿਹੜੀ ਪੰਜਾਬੀ ਵਿੱਚ ਠੇਠ 'ਚ ਪੜ੍ਹਨਾ ਆਪਾਂ ਬਠਿੰਡੇ ਵਾਲੀ 'ਚ। ਕਹਿੰਦਾ ਵੀ ਉਹ ਪੈਸਾ ਜਿਹੜਾ ਆਪਾਂ ਆਪਣੇ ਜੇਬ ਖਰਚ ਵਾਸਤੇ
ਤਾਂ ਦੇਖੋ ਜਿਵੇਂ ਮੰਨ ਲਓ ਕੋਈ ਮੈਂ ਫਰਨੀਚਰ ਪਿਆ, ਮੰਨ ਲਓ ਫਰਨੀਚਰ ਮੈਂ ਘਰ ਵਾਸਤੇ ਯੂਜ਼ ਕਰ ਲਿਆ, ਟੇਬਲ ਪਿਆ ਸੀ ਮੇਰਾ, ਤਾਂ ਉਹ ਵੀ ਕੀ ਇੱਕ ਡਰਾਇੰਗ ਹੀ ਹੋਏਗਾ ਕਿਉਂਕਿ ਆਪਾਂ ਪਰਸਨਲ ਯੂਜ਼ ਵਾਸਤੇ ਉਹਨੂੰ ਵਰਤ ਲਿਆ। ਹੁਣ ਦੇਖੋ ਮੈਂ ਐਗਜ਼ਾਮਪਲ ਵੀ ਇਹਦੇ ਵਿੱਚ ਲਿਖੀ ਹੋਈ ਆ, ਕਹਿੰਦਾ ਵੀ ਸੁਖਮਣੀ ਨੇ ਇੱਕ ਜਨਾਨੀ ਨੇ ਕੀ ਕਹਿੰਦਾ 50,000 ਰੁਪਇਆ ਰੋਕੜ ਅਤੇ 10,000 ਰੁਪਏ ਦਾ ਫਰਨੀਚਰ ਸ਼ੁਰੂ ਕੀਤਾ। ਦੇਖੋ ਹੁਣ 50,000 ਦਾ ਤਾਂ ਉਹਨੇ ਨਗਦ ਪੈਸਾ ਲਾਇਆ ਅਤੇ 10,000 ਦਾ ਉਹਨੇ ਫਰਨੀਚਰ ਖਰੀਦਿਆ, ਤਾਂ ਕਿੰਨਾ ਉਹਨੇ ਪੈਸਾ ਲਗਾਇਆ? 60,000 ਰੁਪਇਆ ਲਗਾਇਆ ਟੋਟਲ। ਕਹਿੰਦਾ ਕੁਛ ਸਮੇਂ ਬਾਅਦ ਉਸਨੇ ਕੀ ਕਿਹਾ, 3,000 ਰੁਪਏ ਕਢਾ ਲਏ। ਕਾਹਦੇ ਵਾਸਤੇ? ਨਿੱਜੀ ਵਪਾਰ ਵਾਸਤੇ ਕਢਵਾ ਲਏ, ਨਿੱਜੀ ਵਰਤੋਂ ਵਾਸਤੇ ਕਢਵਾ ਲਏ ਵਪਾਰ ਦੇ ਵਿੱਚੋਂ। ਠੀਕ ਹੈ, ਹੁਣ ਉਹ ਕਹਿੰਦਾ ਕੀ ਸੁਖਮਣੀ ਇੱਕ ਵਪਾਰ ਦੀ ਮਾਲਕ ਹੈ, ਓਨਰ ਹੈ। ਠੀਕ ਹੈ, ਤਾਂ ਉਹਨੇ 50,000 ਤਾਂ ਉਹ ਲਗਾਏ ਸੀ ਨਗਦ, 10,000 ਦਾ ਲਾਇਆ ਸੀ ਫਰਨੀਚਰ, ਅਤੇ ਟੋਟਲ ਕਿੰਨਾ ਹੋ ਗਿਆ? 60,000 ਰੁਪਇਆ ਲਗਾਇਆ ਹੋਇਆ ਉਹਨੇ। ਠੀਕ ਹੈ, ਹੁਣ ਉਹਨੇ ਕਿੰਨੇ ਕਢਾ ਲਏ? 3,000 ਰੁਪਏ ਕਢਾ ਲਏ। ਜਿਹੜੇ 3,000 ਰੁਪਏ ਕਢਾਏ ਆ ਉਹ ਕੀ ਹੋ ਗਏ? ਉਹਦੇ ਡਰਾਇੰਗ ਮਨੀ ਹੋ ਗਈ, ਜਿਹੜੀ ਉਹਨੇ ਕੀ ਕਹੀ ਆ, ਪਰਸਨਲ ਯੂਜ਼ ਵਾਸਤੇ ਕਢਵਾ ਲਈ। ਤਾਂ ਦੇਖੋ ਬਾਈ, ਤੁਸੀਂ ਇਹਦਾ ਆਂਸਰ ਲਾ ਕੇ ਆਉਣਾ ਡਰਾਇੰਗ। ਕਲੀਅਰ ਹੈ ਬਾਈ? ਹੁਣ ਤਾਂ ਦੇਖੋ ਭੁੱਲੂਗੇ ਨਹੀਂ ਕਦੇ ਵੀ। ਓਕੇ, ਚਲੋ ਆਪਾਂ ਨੈਕਸਟ ਵੱਧਦੇ ਹਾਂ। ਹੁਣ ਦੇਖੋ MCQ ਕਰਾਊਂਗਾ ਮੈਂ ਅੱਗੇ, ਇਹ ਸਿਰਫ ਤੁਹਾਨੂੰ ਇੱਕ ਆਈਡੀਆ ਦਿੱਤਾ ਕਿ ਪੜ੍ਹਨਾ ਕਿਵੇਂ ਆਪਾਂ ਅਕਾਊਂਟ। ਠੀਕ ਹੈ, ਹੁਣ ਆਪਾਂ ਥੋੜ੍ਹਾ ਜਿਹਾ ਉਹਦੇ ਬੈਕਗਰਾਊਂਡ 'ਤੇ ਚੱਲਦੇ ਹਾਂ ਵੀ ਅਕਾਊਂਟ ਕਿੱਥੋਂ ਬਣਿਆ, ਅਕਾਊਂਟਿੰਗ ਆਈ ਕਿੱਥੋਂ ਆ, ਕਾਹਤੋਂ ਇਹਦੀ ਲੋੜ ਪਈ। ਹੁਣ ਸਭ ਨੂੰ ਪਤਾ ਹੈ, ਆਪਾਂ ਸਾਰਿਆਂ ਨੇ ਹਿਸਟਰੀ ਪੜ੍ਹ ਰੱਖੀ ਹੋਊਗੀ, ਹੈ ਨਾ? ਹਿਸਟਰੀ ਪੜ੍ਹੀ ਹੋਈ ਆ, ਆਦ ਕਾਲ ਵਾਲੀ ਪੜ੍ਹੀ ਹੋਈ ਆ, ਮਿਡਲ ਹਿਸਟਰੀ ਵੀ ਪੜ੍ਹੀ ਹੋਈ ਆ, ਮਾਡਰਨ ਹਿਸਟਰੀ ਵੀ ਪੜ੍ਹੀ ਹੋਈ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪਹਿਲਾਂ ਸਾਰੇ ਆਦਿਵਾਸੀ ਹੁੰਦੇ ਸੀਗੇ, ਆਪਾਂ ਇਨਸਾਨ। ਠੀਕ ਹੈ, ਉਸ ਤੋਂ ਪਹਿਲਾਂ ਕਿ ਆਪਾਂ ਕੀ ਕੱਚਾ ਮੀਟ ਖਾਂਦੇ ਸੀਗੇ, ਕੱਚਾ ਮਾਲ ਮੀਟ ਖਾਂਦੇ ਸੀਗੇ ਆਪਾਂ ਜਾਨਵਰਾਂ ਨੂੰ ਮਾਰ ਮੁਰ ਕੇ। ਉਸ ਤੋਂ ਬਾਅਦ ਭਾਈ ਉਹਨਾਂ ਨੇ ਅੱਗ ਦੀ ਖੋਜ ਕਰ ਲਈ, ਦੋ ਪੱਥਰ ਜਿਹੇ ਰਗੜੇ, ਚਿੰਗਾਰੀਆਂ ਜਿਹੀਆਂ ਨਿਕਲੀਆਂ, ਉਹ ਕਾਫੂਸ ਜਿਹਾ ਬਾਲ ਕੇ ਉਹਨਾਂ ਨੇ ਕੀ ਕੀਤਾ ਵੀ ਮਾਸ ਨੂੰ ਪਕਾ ਕੇ ਖਾਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਹੌਲੀ ਹੌਲੀ ਉਹਨਾਂ ਨੂੰ ਅਕਲ ਆਈ, ਹੌਲੀ ਹੌਲੀ ਅਕਲ ਆਉਂਦੀ ਗਈ, ਉਹ ਫਲ ਫੁੱਲ ਖਾਣ ਲੱਗ ਗਏ, ਫਿਰ ਉਹ ਪੱਤੇ ਪੁੱਤੇ ਲਵੇਟਣ ਲੱਗ ਗਏ ਸਰੀਰ ਦੇ ਉੱਪਰ, ਹੈ ਨਾ, ਤਨ ਨੂੰ ਢੱਕਣ ਲੱਗ ਗਏ। ਹੌਲੀ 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 ਅਕਲ ਆਉਂਦੇ ਆਉਂਦੇ ਉਹਨਾਂ ਨੇ ਕੀ ਕਰਨਾ ਸ਼ੁਰੂ ਕਰਤਾ, ਖੇਤੀਬਾੜੀ, ਅਨਾਜ ਉਗਾਉਣਾ ਸ਼ੁਰੂ ਕਰਤਾ। ਦੇਖੋ ਜਦੋਂ ਖੇਤੀਬਾੜੀ ਉਗਾਉਣੀ ਸ਼ੁਰੂ ਕਰਤੀ, ਖੇਤੀਬਾੜੀ ਕਰਨੀ ਸ਼ੁਰੂ ਕਰਤੀ, ਦੇਖੋ ਜਦੋਂ ਵੀ ਕੋਈ ਬਿਜ਼ਨਸ ਸ਼ੁਰੂ ਹੋਊਗਾ ਤਾਂ ਉਹਦੇ ਵਿੱਚ ਕੀ ਹੋਊਗਾ ਆਪਣਾ, ਕੋਈ ਪ੍ਰੋਫਿਟ ਹੋਊਗਾ, ਕੋਈ ਮਤਲਬ ਲੋਸ ਹੋਊਗਾ। ਠੀਕ ਹੈ, ਲੋਸ ਹੋਊਗਾ, ਪ੍ਰੋਫਿਟ ਹੋਊਗਾ, ਤਾਂ ਆਪਾਂ ਨੂੰ ਕੀ ਕਰਨਾ ਪਊਗਾ? ਲੇਖਾ ਜੋਖਾ ਰੱਖਣਾ ਪੈਣਾ। ਠੀਕ ਹੈ, ਅਤੇ ਜਦੋਂ ਲੇਖਾ ਜੋਖਾ ਰੱਖਣਾ ਪੈਣਾ ਉਦੋਂ ਕੀ ਹੋਊਗਾ? ਉਦੋਂ ਆਪਾਂ ਨੂੰ ਕੀ ਦੀ ਲੋੜ ਪਊਗੀ? ਅਕਾਊਂਟਿੰਗ ਦੀ ਲੋੜ ਪਊਗੀ ਭਾਈ। ਫਿਰ ਆਪਾਂ ਨੂੰ ਕੀ ਪਤਾ ਲੱਗੂਗਾ ਕਿ ਆਪਾਂ ਜਿਹੜਾ ਬਿਜ਼ਨਸ ਕਰ ਰਹੇ ਹਾਂ ਉਹਦੇ ਵਿੱਚ ਪ੍ਰੋਫਿਟ ਹੋ ਰਿਹਾ ਕਿ ਲੋਸ ਹੋ ਰਿਹਾ, ਮੈਂ ਕਿੰਨਾ ਪੈਸਾ ਲਾ ਰਿਹਾ, ਕਿੰਨਾ ਕਢਾ ਰਿਹਾ, ਕਾਹਦੇ ਵਾਸਤੇ ਕਰ ਰਹੇ ਹਾਂ। ਠੀਕ ਹੈ, ਤਾਂ ਖੇਤੀਬਾੜੀ ਤੋਂ ਹੀ ਸ਼ੁਰੂ ਹੋਇਆ ਭਾਈ ਅਕਾਊਂਟਿੰਗ ਆਪਣੀ। ਠੀਕ ਹੈ, ਇਹ ਚਾਹੇ ਪੇਪਰ 'ਚ ਨਹੀਂ ਆਉਣਾ ਲੇਕਿਨ ਇਹਨੂੰ ਪੜ੍ਹ ਲਿਓ ਫਿਰ ਵੀ ਇੱਕ ਵਾਰੀ। ਕਹਿੰਦਾ ਵੀ ਜਿਹੜੀ ਆਪਣੀ ਇਸਾਈਆਂ ਦੀ ਜਿਹੜਾ ਮਤਲਬ ਪਵਿੱਤਰ ਗ੍ਰੰਥ ਹੈ ਬਾਈਬਲ, ਉਹਦੇ ਵਿੱਚੋਂ ਵੀ ਆਪਾਂ ਨੂੰ ਇੱਕ ਮੈਥਿਊ ਦੀ ਪੁਸਤਕ ਮਿਲਦੀ ਹੈ ਜਿਹਦੇ ਵਿੱਚ ਟੈਲੈਂਟ ਦੀ ਕਹਾਣੀ ਆ। ਟੈਲੈਂਟ ਦੇ ਵਿੱਚ ਕੀ ਲਿਖਿਆ ਹੋਇਆ ਕਿ ਆਪਾਂ ਲੇਖਾ ਜੋਖਾ ਕਿਵੇਂ ਰੱਖਣਾ ਹੈ ਖੇਤੀ ਉਤਪਾਦਨਾਂ ਦਾ। ਠੀਕ ਹੈ, ਤਾਂ ਉਵੇਂ ਕਹਿੰਦਾ ਕੁਰਾਨ ਸ਼ਰੀਫ 'ਚ ਵੀ ਇਹਦਾ ਵਰਣਨ ਮਿਲਦਾ, ਕਿਹਦਾ? ਅਕਾਊਂਟਿੰਗ ਦਾ ਵਰਣਨ ਮਿਲਦਾ। ਠੀਕ ਹੈ, ਇਹ ਪੜ੍ਹ ਲਿਓ ਸਾਰਾ। ਠੀਕ ਹੈ, ਜਿਵੇਂ ਆਪਾਂ ਲੇਖਾ ਮਤਲਬ ਦਫ਼ਤਰ, ਕੋਈ ਦਫ਼ਤਰ ਦੇ ਵਿੱਚ ਆ, ਚਾਹੇ ਆਪਾਂ ਕੋਈ ਦੁਕਾਨ ਖੋਲ੍ਹੀ ਹੈ, ਚਾਹੇ ਕੋਈ ਆਪਾਂ ਹਾਈ ਲੈਵਲ ਦਾ ਬਿਜ਼ਨਸ ਕੀਤਾ, ਹੈ ਨਾ, ਸਾਰਾ ਕੁਛ ਉਹਦਾ ਮਤਲਬ ਹਿਸਾਬ ਕਿਤਾਬ ਰੱਖਣਾ, ਕਿੰਨਾ ਪੈਸਾ ਲਾਇਆ, ਕਿੰਨਾ ਗਿਆ, ਕਿੰਨਾ ਦਾ ਫਰਨੀਚਰ ਖਰੀਦਿਆ, ਕਿੱਥੇ ਕਿੱਥੇ ਫਲਾਨਾ ਢੌਂਕਾ, ਸਭ ਕੁਛ ਮਤਲਬ ਉਹ ਇੱਕ ਰਿਕਾਰਡ ਰੱਖਣਾ, ਉਹਨੂੰ ਕਹਿ ਦਿੰਦੇ ਆ ਅਕਾਊਂਟਿੰਗ। ਠੀਕ ਹੈ, ਇਹ ਪੜ੍ਹ ਲਿਓ ਭਾਈ, ਤੁਹਾਨੂੰ ਮੈਂ PDF ਭੇਜ ਦੂੰਗਾ। ਹੁਣ ਥੋੜ੍ਹਾ ਜਿਹਾ ਪਿੱਛੇ ਜਾਂਦੇ ਹਾਂ, ਇੱਕ ਬੰਦਾ ਹੋਇਆ, ਇਹ ਮੈਂ ਤਾਂ ਦੱਸ ਰਿਹਾ, ਕਈ ਵਾਰੀ ਇਹ ਤੋਂ ਬਹੁਤ ਵਧੀਆ ਕੁਸ਼ਚਨ ਬਣ ਸਕਦਾ ਕਿ ਉਹ ਪਹਿਲਾਂ ਉਹ ਬੰਦਾ ਕਿਹੜਾ ਜਿਹਦੀ ਸਭ ਤੋਂ ਪਹਿਲੀ ਕਿਤਾਬ ਛਾਪੀ ਅਕਾਊਂਟਿੰਗ ਦੇ ਉੱਪਰ, ਉਹ ਭਾਈ ਹੈਗਾ ਪਿਊਕਲੀ ਇਟਲੀ ਦਾ ਸੀਗਾ। ਆਹ ਦੇਖੋ ਲੁਕਾ ਪਿਊਕਲੀ, ਇਹ ਬੰਦੇ ਨੇ ਕੀ ਕੀਤਾ ਭਾਈ, ਇਹ ਬੰਦੇ ਨੇ ਦੇਖੋ ਇੱਕ ਕਿਤਾਬ ਮਤਲਬ ਬਣਾਈ ਸੀਗੀ ਆਪਣੇ ਟਾਈਮ 'ਤੇ 1400 ਕੁਛ ਦੇ ਵਿੱਚ। ਠੀਕ ਹੈ, ਲੇਕਿਨ ਛੱਪੀ ਹੋਏਗੀ 1573 ਦੇ ਵਿੱਚ ਛੱਪੀ ਆ ਕੇ। ਠੀਕ ਹੈ, ਇਹਨੂੰ ਪੜ੍ਹ ਲਿਓ। ਠੀਕ ਹੈ, ਉਹਨੇ ਕੀ ਕੀਤਾ ਵੀ ਉਹ ਬੰਦੇ ਨੇ ਅਕਾਊਂਟਿੰਗ ਦੇ ਵਿੱਚ ਕੀ ਕੀਤਾ ਕਿ ਜਿਹੜੇ ਵਰਡ ਪਹਿਲੀ ਵਾਰ ਜਿਹੜੇ ਆਪਾਂ ਕ੍ਰੈਡਿਟ ਡੈਬਿਟ ਸ਼ੁਰੂ ਕਰਦੇ ਨਾ, ਕ੍ਰੈਡਿਟ ਹੁੰਦਾ ਕੋਈ ਪੈਸਾ ਆਪਾਂ ਐਡ ਕਰਨਾ ਆਪਣੇ ਅਕਾਊਂਟ ਦੇ ਵਿੱਚ, ਡੈਬਿਟ ਹੁੰਦਾ ਕੋਈ ਪੈਸਾ ਕਢਵਾਉਣਾ। ਇਹ ਬੰਦੇ ਨੇ ਪਹਿਲੀ ਵਾਰ ਇਹ ਸ਼ਬਦ ਵਰਤੇ ਸੀਗੇ। ਕੁਸ਼ਚਨ ਬਣ ਸਕਦਾ ਕਿ ਕ੍ਰੈਡਿਟ ਅਤੇ ਡੈਬਿਟ ਜਿਹੜੇ ਵਰਡ ਆ ਉਹ ਕਿੱਥੋਂ ਆਏ ਆ? ਉਹ ਲੁਕਾ ਪਿਓਕਲੀ ਦੀ ਇੱਕ ਕਿਤਾਬ 'ਚੋਂ ਆਏ ਹੋਏ ਆ। ਠੀਕ ਹੈ, ਇਹਨੇ ਸਭ ਤੋਂ ਪਹਿਲਾਂ ਇਹ ਵਰਡ ਦਿੱਤੇ ਸੀਗੇ। ਠੀਕ ਹੈ, ਇਹ ਕੁਸ਼ਚਨ ਬਹੁਤ ਵਧੀਆ ਬਣ ਸਕਦਾ ਕਿਉਂਕਿ ਦੇਖੋ ਹਾਈ ਲੈਵਲ ਦਾ ਪੇਪਰ ਆਊਗਾ, ਕੰਪੀਟੀਸ਼ਨ ਹੋ ਗਿਆ ਟਫ਼, ਸਿੰਪਲ ਪੇਪਰ ਕਦੇ ਨਹੀਂ ਆਊਗਾ। ਉਸ ਤੋਂ ਬਾਅਦ ਬੰਦੇ ਨੇ ਇਸਨੇ ਇੱਕ ਸਟੇਟਮੈਂਟ ਦਿੱਤੀ, ਕਹਿੰਦਾ ਵੀ ਆਹ ਦੇਖੋ, ਕਹਿੰਦਾ ਉਸ ਮਤਲਬ ਕਿਸੇ ਵੀ ਬੰਦੇ ਨੂੰ ਕਹਿੰਦਾ ਰਾਤ ਨੂੰ ਉਸ ਸਮੇਂ ਤੱਕ ਸੌਣਾ ਨਹੀਂ ਚਾਹੀਦਾ ਜਦ ਤੱਕ ਉਹਦੇ ਕ੍ਰੈਡਿਟ ਅਤੇ ਡੈਬਿਟ ਬਰਾਬਰ ਨਹੀਂ ਹੋ ਜਾਂਦੇ। ਕ੍ਰੈਡਿਟ ਡੈਬਿਟ ਬਰਾਬਰ ਹੋਣ ਦਾ ਮਤਲਬ ਕੀ ਆ ਕਿ ਜਦੋਂ ਤੱਕ ਆਪਣਾ ਜਿਹੜਾ ਆਪਾਂ ਕੋਈ ਵੇਚ ਵੱਟਦੇ ਹਾਂ, ਕਿਤੇ ਇਹ ਤਾਂ ਨਹੀਂ ਕਿ ਆਪਾਂ ਜਿਹੜਾ ਪੈਸਾ ਲਗਾ ਰਹੇ ਹਾਂ ਉਹ ਜ਼ਿਆਦਾ ਹੈ ਅਤੇ ਜਿਹੜਾ ਆਪਾਂ ਮਤਲਬ ਵੱਟ ਰਹੇ ਹਾਂ ਉਹ ਘੱਟ ਹੈ, ਤਾਂ ਆਪਾਂ ਨੂੰ ਕੀ ਹੋਜੂਗਾ ਬਿਜ਼ਨਸ ਵਿੱਚ ਬਹੁਤ ਵੱਡਾ ਲੋਸ ਹੋਜੂਗਾ। ਉਹ ਕਹਿੰਦਾ ਵੀ ਜਦ ਤੱਕ ਬਰਾਬਰ ਨਹੀਂ ਹੋ ਜਾਂਦਾ ਉਹ ਬੰਦੇ ਨੂੰ ਸੋਣਾ ਨਹੀਂ ਚਾਹੀਦਾ, ਹਿਸਾਬ ਕਿਤਾਬ ਕਰਕੇ ਸੋਣਾ ਚਾਹੀਦਾ ਵੀ ਮੇਰਾ ਕਿੱਥੇ ਲੋਸ ਹੋ ਰਿਹਾ, ਕਿਉਂ ਹੋ ਰਿਹਾ, ਜੇ ਮਤਲਬ ਲਾਭ ਹੋ ਰਿਹਾ ਤਾਂ ਚਲੋ ਵਧੀਆ ਗੱਲ ਹੈ ਵੀ ਉਹ ਲਾਭ ਹੋਰ ਹੋਣਾ ਚਾਹੀਦਾ। ਤਾਂ ਇਹ ਸਟੇਟਮੈਂਟ ਇਸ ਬੰਦੇ ਨੇ ਦਿੱਤੀ ਸੀਗੀ। ਠੀਕ ਹੈ, ਜਿਹਨੂੰ ਆਪਾਂ ਬੈਲੈਂਸ ਸ਼ੀਟ ਕਹਿ ਦਿੰਦੇ ਹਾਂ। ਠੀਕ ਹੈ, ਸਾਰਾ ਕੁਛ ਸਟੋਕ ਹੋ ਗਿਆ, ਇਨਵੈਂਟ
ਲੇਬਰ ਕੰਮ ਕਰਦੀ ਆ ਉਹਦੇ ਵਾਸਤੇ ਆਪਣੀ ਬਣੀ ਹੋਈ ਨਾ ਇੰਟਰਨੈਸ਼ਨਲ ਲੇਬਰ ਔਰਗਨਾਈਜੇਸ਼ਨ ਬਣੀ ਹੋਈ ਆ। ਉਹ ਕਿਉਂ ਬਣੀ ਹੋਈ ਆ? ਕਿਉਂਕਿ ਦੇਖੋ ਜਿਹੜੀ ਲੇਬਰ ਦੇ ਹੱਕ ਹੋ ਗਏ, ਉਹਨਾਂ ਦਾ ਕਾਨੂੰਨ ਹੋ ਗਿਆ, ਕੁਛ ਵੀ ਉਹਨਾਂ ਦੇ ਬਾਬਤ ਜੋ ਵੀ ਚੀਜ਼ ਬਣਾਉਣੀ ਆ ਉਹ ਇੰਟਰਨੈਸ਼ਨਲ ਲੇਬਰ ਔਰਗਨਾਈਜੇਸ਼ਨ ਦੇਖਦੀ ਆ। ਜਾਂ ਆਪਾਂ ਦੇਖੋ ਅੱਜ ਕੱਲ੍ਹ ਜਿਵੇਂ ਕਰੋਨਾ ਚੱਲ ਰਿਹਾ ਤਾਂ WHO ਦੇਖਦੀ ਆ, ਵਰਲਡ ਹੈਲਥ ਔਰਗਨਾਈਜੇਸ਼ਨ ਦੇਖਦੀ ਹੈ ਨਾ ਕਿ ਕਿਹੜੇ ਰੂਲ ਕਿੱਥੇ ਪਾਸ ਕਰਨੇ ਆ, ਜਿਵੇਂ ਆਹ ਮਤਲਬ ਡਿਸਟੈਂਸ ਰੱਖਣੀ ਆ, ਮਾਸਕ ਪਾਉਣੇ ਆ, ਸੈਨੀਟਾਈਜ਼ਰ ਯੂਜ਼ ਕਰਨੇ ਆ। ਉਵੇਂ ਦੇਖੋ ਹਰ ਇੱਕ ਫੀਲਡ ਦਾ ਆਪਦਾ ਹਿਸਾਬ ਕਿਤਾਬ ਹੁੰਦਾ। ਹੁਣ ਦੇਖੋ ਜਿਹੜਾ ਅਕਾਊਂਟਿੰਗ ਹੈ ਉਹਦੇ ਬਾਰੇ ਅਲੱਗ ਅਲੱਗ ਇੰਸਟੀਚਿਊਟ ਹੋ ਗਏ, ਜਿਹੜੇ ਸਟੈਂਡਰਡ ਇੰਸਟੀਚਿਊਟ ਹੈਗੇ ਆ ਜਿਹੜੇ ਉਹਦੇ ਬਾਰੇ ਦੱਸਦੇ ਰਹਿੰਦੇ ਆ ਕਿ ਅਕਾਊਂਟਿੰਗ ਹੁੰਦੀ ਕੀ ਆ, ਡੈਫੀਨੇਸ਼ਨ ਦਿੱਤੀ ਹੋਈ ਆ। ਤਾਂ ਪੇਪਰ ਦੇ ਵਿੱਚ ਇੱਥੋਂ ਹੀ ਪੁੱਛ ਸਕਦੇ ਆ ਕਿ ਮਤਲਬ ਅਮੈਰੀਕਾ ਦੇ ਵਿੱਚ ਕਿਹੜਾ ਹੈਗਾ, ਮਤਲਬ ਉਹ ਇੰਸਟੀਚਿਊਟ ਦਾ ਨਾਮ ਕੀ ਆ, ਫੁੱਲ ਫਾਰਮ ਪੁੱਛ ਸਕਦੇ ਆ, ਜਾਂ ਉਹਨਾਂ ਨੇ ਕਿਹੜੀ ਸਟੇਟਮੈਂਟ ਦਿੱਤੀ ਅਕਾਊਂਟਿੰਗ ਬਾਰੇ। ਤਾਂ ਥੋੜ੍ਹਾ ਜਿਹਾ ਇਹਦੇ ਬਾਰੇ ਨਿਗਾਹ ਮਾਰ ਲਿਓ ਭਾਈ, ਕਿਉਂਕਿ ਇਹਦੇ ਬੈਕਗਰਾਊਂਡ 'ਚ ਜਾਣਾ ਜ਼ਰੂਰੀ ਆ। ਦੇਖੋ ਜਿਵੇਂ ਅਮੈਰੀਕਾ ਦਾ ਇੱਕ ਇੰਸਟੀਚਿਊਟ ਆ, ਕਹਿੰਦਾ ਅਮੈਰੀਕਨ ਇੰਸਟੀਚਿਊਟ ਆਫ ਅਕਾਊਂਟੈਂਟਸ, ਠੀਕ ਹੈ, ਜਿਹਨੂੰ ਅੱਜ ਕੱਲ੍ਹ ਕੀ ਕਹਿ ਦਿੰਦੇ ਆ, ਜਿਹਨੂੰ ਅੱਜ ਕੱਲ੍ਹ ਨਾਮ ਚੇਂਜ ਹੋ ਗਿਆ ਭਾਈ, ਅਮੈਰੀਕਨ ਇੰਸਟੀਚਿਊਟ ਆਫ ਸਰਟੀਫਾਈਡ ਪਬਲਿਕ ਅਕਾਊਂਟੈਂਟਸ ਕਹਿ ਦਿੰਦੇ ਆ, ਜਿਹਦਾ ਸ਼ੋਰਟ ਫਾਰਮ ਕੀ ਹੈਗੀ ਆ, AICPA। ਹੁਣ ਕੀ ਕਹਿੰਦਾ ਇਹਨਾਂ, ਇਹ ਇੰਪੋਰਟੈਂਟ ਕਿਉਂ ਹੈ? ਕਹਿੰਦਾ ਇਹਨਾਂ ਨੇ ਇੱਕ ਡੈਫੀਨੇਸ਼ਨ ਦਿੱਤੀ ਆ ਕਿਹਦੀ, ਅਕਾਊਂਟਿੰਗ ਦੀ। ਪੰਜਾਬੀ 'ਚ ਤੁਸੀਂ ਪੜ੍ਹ ਲਓ, ਇੰਗਲਿਸ਼ 'ਚ ਮੈਂ ਪੜ੍ਹ ਦਿੰਦਾ, ਆਹ ਭਾਈ ਡੈਫੀਨੇਸ਼ਨ, ਠੀਕ ਹੈ, ਇਹ ਵਾਲੀ ਡੈਫੀਨੇਸ਼ਨ। ਮੈਂ ਇੰਗਲਿਸ਼ ਵਿੱਚ ਪੜ੍ਹ ਰਿਹਾ, ਪੰਜਾਬੀ 'ਚ ਤੁਸੀਂ ਪੜ੍ਹ ਲਓ, ਠੀਕ ਹੈ ਬੇਟੇ, ਪੰਜਾਬੀ 'ਚ ਤਾਂ ਤੁਸੀਂ ਆਪ ਹੀ ਪੜ੍ਹ ਲਿਓ। ਕੀ ਕਹਿੰਦਾ? ਕਹਿੰਦਾ ਅਕਾਊਂਟਿੰਗ ਇਜ਼ ਦਾ ਆਰਟ ਆਫ ਰਿਕਾਰਡਿੰਗ। ਰਿਕਾਰਡਿੰਗ ਮਤਲਬ ਕੋਈ ਚੀਜ਼ ਰਿਕਾਰਡ ਕਰਕੇ ਰੱਖਣੀ, ਵੀ ਮੈਂ ਅੱਜ 10 ਰੁਪਏ ਲਗਾਏ, ਅੱਜ ਮੈਂ 100 ਰੁਪਏ ਲਗਾਇਆ। ਕਲਾਸੀਫਾਈਂਗ ਮਤਲਬ ਉਹਨੂੰ ਵੰਡਣਾ ਵੀ ਕਿਹੜੀ ਮਤਲਬ ਕ੍ਰੈਡਿਟ ਕੀਤਾ ਕਿ ਡੈਬਿਟ ਕੀਤਾ। ਅਤੇ ਸਮਰਾਈਜ਼ਿੰਗ ਕਰਨਾ ਮਤਲਬ ਕਿ ਮੈਂ ਕਿੱਥੇ ਲਾਇਆ ਪੈਸਾ। ਮੰਨ ਲਓ ਮੈਂ ਅੱਜ 50 ਰੁਪਏ ਦਾ ਤੇਲ ਪਵਾਇਆ, 100 ਰੁਪਏ ਦਾ ਮੈਂ ਫਰਨੀਚਰ ਬਣਵਾਇਆ ਜਾਂ ਕੁਛ ਕੀਤਾ, ਹੈ ਨਾ, ਉਹ ਸਾਰਾ ਕੁਛ ਉਹਨੂੰ ਕੀ ਕਹਿੰਦਾ ਸਿਗਨੀਫੈਂਟ ਮੈਨਰ ਦੇ ਵਿੱਚ ਰੱਖਣਾ। ਕਿਹਨੂੰ? ਮਨੀ ਨੂੰ, ਟ੍ਰਾਂਜੈਕਸ਼ਨ ਨੂੰ। ਟ੍ਰਾਂਜੈਕਸ਼ਨ ਹੁਣ ਕੀ ਹੁੰਦੀ ਹੈ? ਮਤਲਬ ਕੋਈ ਵੀ ਆਪਾਂ ਪੈਸਾ ਵਿਦਡਰੋਲ ਕਰਦੇ ਹਾਂ ਜਾਂ ਕ੍ਰੈਡਿਟ ਕਰਦੇ ਹਾਂ, ਡੈਬਿਟ ਕਰਦੇ ਹਾਂ ਨਾ, ਉਹ ਇੱਕ ਕੀ ਹੋ ਗਈ? ਆਪਣੀ ਟ੍ਰਾਂਜੈਕਸ਼ਨ ਹੋ ਗਈ। ਈਵੈਂਟ ਹੋ ਗਈ ਕਿ ਆਪਾਂ ਕੋਈ ਚੀਜ਼ ਆਪਣੇ ਵਾਪਰੀ, ਅੱਜ ਦੇ ਦਿਨ 'ਚ ਘਟਨਾ ਵਾਪਰੀ, ਉਹ ਈਵੈਂਟ ਹੋ ਗਈ। ਇਹ ਅੱਗੇ ਜਾ ਕੇ ਮੈਂ ਸਾਰਾ ਕੁਛ ਕਰਾਊਂਗਾ, ਇਕੱਲੀ ਇਕੱਲੀ ਚੀਜ਼ ਦੀ ਡੈਫੀਨੇਸ਼ਨ ਕਰਾਊਂਗਾ ਵਿਦ ਐਗਜ਼ਾਮਪਲ, ਠੀਕ ਹੈ। ਇਹ ਸਾਰੀ ਚੀਜ਼ ਨੂੰ ਰਿਕਾਰਡ ਵਿੱਚ ਬਣਾ ਕੇ ਰੱਖਣਾ ਹੀ ਕੀ ਕਹਿੰਦੇ ਆ ਆਪਣੇ ਅਕਾਊਂਟਿੰਗ ਕਹਿੰਦੇ ਆ। ਕਿਹਨੇ ਡੈਫੀਨੇਸ਼ਨ ਦਿੱਤੀ ਆ ਜੇ ਪੁੱਛ ਲੈਣਗੇ ਡੈਫੀਨੇਸ਼ਨ ਕਿਹਨੇ ਦਿੱਤੀ ਆ, ਤਾਂ ਕਿਹਨੇ ਦਿੱਤੀ ਆ? AICPA ਨੇ। ਕਿਹਨੇ? ਅਮੈਰੀਕਨ ਇੰਸਟੀਚਿਊਟ ਆਫ ਸਰਟੀਫਾਈਡ ਪਬਲਿਕ ਅਕਾਊਂਟੈਂਟਸ, ਠੀਕ ਹੈ। ਹੁਣ ਉਵੇਂ ਹੀ ਅੱਗੇ ਦੇਖੋ ਇੱਕ ਹੋਰ ਦਿੱਤੀ ਹੋਈ ਹੈ ਡੈਫੀਨੇਸ਼ਨ, ਇਹ ਤੁਸੀਂ ਸਾਰੇ ਪੜ੍ਹ ਲਿਓ। ਇੱਕ ਅਗਲੇ ਆਹ ਦੇਖੋ, ਆਹ ਦਿੱਤੀ ਹੋਈ ਹੈ ਡੈਫੀਨੇਸ਼ਨ, ਠੀਕ ਹੈ ਜੀ। ਇਹ ਆਪਣੀ ਦਿੱਤੀ ਹੋਈ ਹੈ AAA ਨੇ। AAA ਦਾ ਨਾਮ ਕੀ ਹੈ? ਦ ਅਮੈਰੀਕਨ ਅਕਾਊਂਟਿੰਗ ਐਸੋਸੀਏਸ਼ਨ, ਠੀਕ ਹੈ, ਜਿਹਨੇ 1966 ਦੇ ਵਿੱਚ ਇਹਦੀ ਪਰਿਭਾਸ਼ਾ ਦਿੱਤੀ ਸੀਗੀ। ਦੇਖੋ ਅਲੱਗ ਅਲੱਗ ਹੈਗੀਆਂ, ਇਹ ਪੜ੍ਹ ਲਿਓ ਇੱਕ ਵਾਰੀ ਇਹਨੂੰ, ਇੱਥੋਂ ਕੁਸ਼ਚਨ ਬਣ ਸਕਦਾ ਬਹੁਤ ਵਧੀਆ, ਨਹੀਂ ਮੈਂ ਪੂਲ ਦੇ ਵਿੱਚ ਕੁਸ਼ਚਨ ਪਾ ਦੂੰਗਾ, ਠੀਕ ਹੈ ਜੀ। ਚਲੋ ਆਪਾਂ ਅੱਗੇ ਵੱਧਦੇ ਹਾਂ। ਦੇਖੋ ਸਭ ਤੋਂ ਇੰਪੋਰਟੈਂਟ ਹੈਗੀ ਆ ਇਹ। ਹੁਣ ਕੀ ਹੁੰਦਾ ਕਿ ਆਪਾਂ ਅਕਾਊਂਟਿੰਗ ਹੋ ਗਿਆ, ਅਕਾਊਂਟੈਂਸੀ ਹੋ ਗਿਆ, ਆਪਾਂ ਬੁੱਕ ਕੀਪਿੰਗ ਹੋ ਗਿਆ, ਇਹਨੂੰ ਕਈ ਬੰਦੇ ਨਾ ਕੀ ਕਹਿੰਦੇ ਆ, ਇੱਕੋ ਹੀ ਗੱਲ ਆ ਭਾਈ, ਇਹ ਇੱਕੋ ਚੀਜ਼ ਆ, ਮਤਲਬ ਇੱਕ ਦੂਜੀ ਥਾਂ 'ਤੇ ਇਹ ਵਰਡ ਵਰਤੀ ਜਾਂਦੇ ਆ, ਠੀਕ ਹੈ, ਪਰ ਇਹ ਇੱਦਾਂ ਨਹੀਂ ਹੈਗਾ। ਅਗਰ ਆਪਾਂ ਟੈਕਨੀਕਲ ਖੋਜ ਵਿੱਚ ਜਾਈਏ, ਇਹਦੇ ਅੰਦਰੂਨੀ ਭਾਗ ਤੱਕ ਜਾਈਏ ਅਕਾਊਂਟ ਦੇ, ਇਹ ਸਾਰੀਆਂ ਟਰਮ ਵੱਖਰੀਆਂ ਵੱਖਰੀਆਂ ਹੈਗੀਆਂ। ਹੁਣ ਦੇਖੋ ਪੁਰਾਣਾ ਟਾਈਮ ਹੁੰਦਾ ਸੀਗਾ, ਆਪਣੇ ਟਾਈਮ ਤੁਸੀਂ ਫਿਲਮਾਂ ਵੀ ਦੇਖੀਆਂ ਹੋਣੀਆਂ, ਪੰਜਾਬੀ ਦੇਖੀਆਂ ਹੋਣੀਆਂ ਜਾਂ ਹਿੰਦੀ ਦੇਖੀਆਂ ਹੋਣੀਆਂ, ਉਹ 'ਚ ਲਾਲੇ ਹੁੰਦੇ ਸੀਗੇ, ਹੈ ਨਾ, ਉਹ ਆਪਾਂ ਜੱਟ ਨੇ ਕਿਸੇ ਨੇ ਆਧਾਰ ਲੈਣਾ ਤਾਂ ਲਾਲੇ ਕੋਲ ਜਾਂਦਾ ਸੀਗਾ, ਤਾਂ ਉਹ ਕੀ ਹੁੰਦਾ ਸੀ, ਬਹੀ ਖਾਤਾ ਜਿਹਾ ਕੱਢ ਲੈਂਦਾ ਸੀ ਲਾਲ ਰੰਗ ਦਾ, ਜਿਹਦੀ ਜਿਲਤ ਲਾਲ ਰੰਗ ਦੀ ਹੁੰਦੀ ਸੀਗੀ। ਅੱਜ ਕੱਲ੍ਹ ਵੀ ਆੜ੍ਹਤੀਆਂ ਕੋਲ ਹੁੰਦਾ ਸਾਰਿਆਂ ਨੇ, ਜਿਹੜੇ ਜੱਟ ਬੰਦੇ ਆ, ਹੈ ਨਾ, ਜਿਹੜੇ ਖੇਤੀਬਾੜੀ ਕਰਦੇ ਆ, ਉਹਨਾਂ ਨੂੰ ਪਤਾ ਹੋਊਗਾ। ਉਹਦੇ ਵਿੱਚ ਕੀ ਹੁੰਦਾ ਸੀ, ਉਹ ਰਿਕਾਰਡ ਰੱਖਦਾ ਸੀ ਕਿ ਫਲਾਨਾ ਸਿੰਘ ਨੇ 19 ਤਰੀਕ ਨੂੰ ਮੇਰੇ ਤੋਂ ਇੰਨੇ ਪੈਸੇ ਲੈ ਗਿਆ, 50,000 ਲੈ ਗਿਆ, 60,000 ਲੈ ਗਿਆ, 10,000 ਲੈ ਗਿਆ, ਮਤਲਬ ਹਰੇਕ ਪੇਜ 'ਤੇ ਉਹਨੇ ਅਲੱਗ ਅਲੱਗ ਬੰਦਿਆਂ ਦੇ ਕੀ ਕੀਤੇ ਹੁੰਦੇ ਸੀਗੇ, ਰਿਕਾਰਡ ਰੱਖੇ ਹੁੰਦੇ ਸੀਗੇ, ਤਾਂ ਉਹਨੂੰ ਕਹਿੰਦੇ ਸੀ ਬਹੀ ਖਾਤਾ, ਜਿਹਨੂੰ ਅੱਜ ਕੱਲ੍ਹ ਕਹਿ ਦਿੰਦੇ ਆ ਬੁੱਕ ਕੀਪਿੰਗ, ਬੈਂਕਾਂ 'ਚ ਜਿਹੜੀ ਅੱਜ ਕੱਲ੍ਹ ਹੁੰਦੀ ਆ, ਠੀਕ ਹੈ, ਬੁੱਕ ਕੀਪਿੰਗ ਕਹਿ ਦਿੰਦੇ ਆ। ਉਹ ਕੀ ਕਹਿੰਦਾ ਵੀ ਕਹਿੰਦਾ ਜਿਹੜੀ ਬੁੱਕ ਕੀਪਿੰਗ ਆ, ਸਭ ਤੋਂ ਅੰਦਰੂਨੀ ਭਾਗ ਆ ਕਿਹਦਾ? ਅਕਾਊਂਟ ਦਾ। ਉਸ ਤੋਂ ਬਾਅਦ ਕੀ ਆ? ਅਕਾਊਂਟਿੰਗ, ਅਕਾਊਂਟਿੰਗ ਦੱਸਦਾ ਮੈਂ ਹੁੰਦੀ ਕੀ ਆ। ਉਸ ਤੋਂ ਬਾਅਦ ਕੀ ਆ? ਅਕਾਊਂਟੈਂਸੀ ਹੁੰਦੀ ਆ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਕੀ ਹੈ? ਕੋਰਲੇਟ ਨੇ। ਇਹ ਡਾਇਗ੍ਰਾਮ ਨੂੰ ਹਮੇਸ਼ਾ ਯਾਦ ਰੱਖਿਓ। ਹੁਣ ਦੇਖੋ ਇਹਨਾਂ ਦੋਵਾਂ 'ਚ ਕੀ ਫਰਕ ਹੈ? ਬੁੱਕ ਕੀਪਿੰਗ ਤੁਹਾਨੂੰ ਮੈਂ ਦੱਸਤਾ, ਠੀਕ ਹੈ, ਉਹ ਤਾਂ ਰਿਕਾਰਡ ਰੱਖਣਾ। ਹੁਣ ਅਕਾਊਂਟੈਂਸੀ ਐਂਡ ਅਕਾਊਂਟਿੰਗ ਦੇ ਵਿੱਚ ਫਰਕ ਹੈ, ਇੱਥੋਂ ਵੀ ਬਹੁਤ ਵਧੀਆ ਕੁਸ਼ਚਨ ਨਿਕਲ ਕੇ ਆ ਸਕਦਾ। ਉਹ ਕਿਵੇਂ ਆਊਗਾ ਉਹ ਆਪਾਂ ਪੂਲ 'ਚ ਕਰਾਂਗੇ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸਦਾ ਹੁੰਦਾ ਕੀ ਹੈ ਫਰਕ ਦੋਵਾਂ ਦੇ ਵਿੱਚ। ਆਹ ਦੇਖੋ, ਅਕਾਊਂਟਿੰਗ ਵਰਸਿਜ਼ ਅਕਾਊਂਟੈਂਸੀ। ਹੁਣ ਕੀ ਚੱਕਰ ਕੀ ਹੈ ਬੇਟੇ ਅਕਾਊਂਟਿੰਗ? ਆ ਦੇਖੋ, ਕਹਿੰਦਾ ਚਾਹੇ ਆਮ ਬੋਲਚਾਲ ਦੀ ਭਾਸ਼ਾ ਵਿੱਚ ਅਕਾਊਂਟਿੰਗ ਅਤੇ ਅਕਾਊਂਟੈਂਸੀ ਸ਼ਬਦਾਂ ਦੀ ਵਰਤੋਂ ਇੱਕ ਦੂਜੇ ਥਾਂ 'ਤੇ ਕੀਤੀ ਜਾਂਦੀ ਹੈ, ਪਰ ਇਹ ਗੱਲ ਸਪਸ਼ਟ ਕਰ ਲੈਣੀ ਚਾਹੀਦੀ ਹੈ। ਕਹਿੰਦਾ ਆਪਾਂ ਨੂੰ ਸਮਝ ਲੈਣਾ ਚਾਹੀਦਾ ਕਿ ਦੋਨੇ ਚੀਜ਼ਾਂ ਕੀ ਆ? ਵੱਖਰੀਆਂ ਵੱਖਰੀਆਂ ਹੈ। ਕਿਉਂ ਵੱਖਰੀਆਂ ਵੱਖਰੀਆਂ ਹੈ? ਕਹਿੰਦਾ ਜਿਹੜਾ ਕੀ ਹੈ, ਜਿਹੜਾ ਅਕਾਊਂਟੈਂਸੀ ਹੈ ਉਹ ਇੱਕ ਪ੍ਰੋਫੈਸ਼ਨ ਹੈ। ਪ੍ਰੋਫੈਸ਼ਨ ਮਤਲਬ ਕਿ ਜਿਵੇਂ ਅਕਾਊਂਟੈਂਟ ਹੁੰਦਾ ਉਹ ਕੀ ਕਰਦਾ? ਅਕਾਊਂਟੈਂਸੀ ਕਰਦਾ। ਜਿਵੇਂ ਟੀਚਰ ਕੀ ਕਰਦਾ? ਟੀਚਿੰਗ ਕਰਦਾ। ਉਵੇਂ ਅਕਾਊਂਟੈਂਟ ਕੀ ਕਰਦਾ?
ਹੁਣ ਤਿੰਨੇ ਟਰਮ ਕਲੀਅਰ ਆ ਸਭ ਨੂੰ, ਬੁੱਕਕੀਪਿੰਗ ਕੀ ਹੁੰਦਾ, ਅਕਾਊਂਟਿੰਗ ਕੀ ਹੁੰਦੀ ਹੈ ਅਤੇ ਅਕਾਊਂਟੈਂਸੀ ਕੀ ਹੁੰਦੀ ਹੈ, ਠੀਕ ਹੈ, ਇਹਨੂੰ ਪੜ੍ਹ ਲਿਓ ਇੱਕ ਵਾਰੀ। ਓਕੇ, ਦੇਖੋ ਬਹੁਤ ਹੀ ਵਧੀਆ ਤਰੀਕੇ ਨਾਲ ਮੈਂ ਕਰਵਾਇਆ, ਤਾਂ ਧਿਆਨ ਨਾਲ ਵੀਡੀਓ ਨੂੰ ਚਾਹੇ ਸਲੋ ਕਰਕੇ ਦੇਖ ਲਿਓ ਚਾਹੇ ਦੋ ਵਾਰੀ ਦੇਖ ਲਿਓ, ਤਾਂ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਕਿ ਦੋ ਵਾਰੀ ਦੇਖੋ ਘੱਟੋ ਘੱਟ, ਕਿਉਂਕਿ ਇਹ ਸਬਜੈਕਟ ਹੈਗਾ ਨਵਾਂ ਔਰ ਉਲਝਾਉਣ ਵਾਲਾ ਸਬਜੈਕਟ ਹੈ, ਠੀਕ ਹੈ। ਹੁਣ ਚਲੋ ਆਪਾਂ ਅੱਗੇ ਚੱਲਦੇ ਹਾਂ। ਦੇਖੋ ਅੱਜ ਵਾਸਤੇ ਮੈਂ ਛੋਟੀ ਵੀਡੀਓ ਤਾਂ ਬਣਾਈ ਹੈ ਕਿ ਇੰਟਰਸਟ ਥੋੜ੍ਹਾ ਬਣ ਜੂਗਾ, ਦੂਜਾ ਕੀ ਹੈਗਾ ਕਿ ਆਪਾਂ ਤੁਹਾਨੂੰ ਦੱਸਣਾ ਵੀ ਆਪਾਂ ਪੜ੍ਹਨਾ ਕਿਵੇਂ ਆ। ਦੇਖੋ ਫਿਰ ਵੀ ਤੁਹਾਡੇ ਵਾਸਤੇ ਮੈਂ ਕਮੈਂਟ ਬਾਕਸ 'ਚ ਸੁਝਾਅ ਦੇਣੇ ਆ ਵੀ ਤੁਸੀਂ ਮੇਰੇ ਤਰੀਕੇ ਨਾਲ ਪੜ੍ਹਨਾ ਚਾਹੁੰਦੇ, ਜਿਹੜਾ ਮੈਂ ਤਰੀਕਾ ਅੱਜ ਕਰਾਇਆ ਕਿ MCQ ਬੇਸ ਦੇ ਉੱਪਰ ਆਪਾਂ ਕਰਾਂਗੇ ਥਿਊਰੀ, ਕਿ ਜਾਂ ਫਿਰ ਕਹਿੰਦੇ ਇਕੱਲੀ ਥਿਊਰੀ ਪੜ੍ਹਨੀ ਆ ਅਤੇ MCQ ਕਰਨੇ ਆ ਪੂਲ ਦੇ ਵਿੱਚ। ਇਸ ਕੇਸ ਦੇ ਵਿੱਚ ਵੀ ਆਪਾਂ MCQ ਕਰਾਂਗੇ ਪੂਲ ਦੇ ਵਿੱਚ, ਮਤਲਬ ਰਿਪੀਟ ਵੀ ਹੋ ਸਕਦੇ ਆ, ਜਿਹੜੇ ਕੁਸ਼ਚਨ ਮੈਂ ਵੀਡੀਓ 'ਚ ਕਰਾਊਂਗਾ ਉਹ ਰਿਪੀਟ ਵੀ ਹੋ ਸਕਦੇ ਆ, ਪਰ ਇਹਦੇ ਵਿੱਚ ਕੀ ਹੋਊਗਾ, ਇਕੱਲੀ ਥਿਊਰੀ ਹੋਊਗੀ, ਓਨਲੀ ਥਿਊਰੀ। ਹੁਣ ਤੁਸੀਂ ਕਮੈਂਟ ਬਾਕਸ 'ਚ ਦੇਖਣਾ, ਜਿਹੜੇ ਮੇਰੇ ਬੱਚੇ ਵੀਡੀਓ ਦੇਖਦੇ ਲਗਾਤਾਰ ਉਹਨਾਂ ਨੇ ਵੀ, ਔਰ ਜਿਹੜੇ ਨਵੇਂ ਆ ਉਹਨਾਂ ਨੇ ਵੀ ਕਮੈਂਟ ਬਾਕਸ 'ਚ ਦੱਸਣਾ ਵੀ ਤੁਸੀਂ ਪੜ੍ਹਨਾ ਕਿੱਦਾਂ ਚਾਹੁੰਦੇ ਆ। ਮੇਰਾ ਤਰੀਕਾ ਤਾਂ ਸਮਾਰਟ ਵੇ, ਮੇਰਾ ਤਾਂ ਇਹੀ ਕਹਿੰਦਾ ਕਿ MCQ ਦੇ ਉੱਪਰ ਥਿਊਰੀ ਕਰੀਏ, ਬਾਕੀ ਜਿਵੇਂ ਤੁਸੀਂ ਕਹੋਗੇ, ਕਿਉਂਕਿ ਦੇਖੋ ਹੈ ਸਭ ਕੁਝ ਤੁਹਾਡੇ ਵਾਸਤੇ ਹੀ ਹੈ, ਪੜ੍ਹਨਾ ਤੁਸੀਂ ਆ, ਔਰ ਜਿਹੜਾ ਤਰੀਕਾ ਤੁਹਾਨੂੰ ਵਧੀਆ ਲੱਗੂਗਾ, ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਸਿੱਧਾ ਸਟ੍ਰਾਈਕ ਕਰੂਗਾ, ਪੈ ਜੂਗਾ, ਆਪਾਂ ਤਰੀਕਾ ਵਰਤਾਂਗੇ ਉਹੀ, ਕਿਉਂਕਿ ਤੁਹਾਡੇ ਨਾਲ ਹੀ ਚੱਲਣਾ ਆਪਾਂ। ਪੇਪਰ ਪਾਸ ਤੁਸੀਂ ਕਰਨਾ, ਪੇਪਰ ਭਰਨਾ ਤੁਸੀਂ ਆ, ਅਤੇ ਲੱਗਣਾ ਵੀ ਤੁਸੀਂ ਆ। ਆਪਾਂ ਨੂੰ ਤਾਂ ਸਿਰਫ ਇੱਕ ਦਿਲ ਦੀ ਖੁਸ਼ੀ ਹੋਊਗੀ ਕਿ ਮੇਰੇ ਪੜ੍ਹਾਏ ਜਾਂ ਮੇਰੇ ਤੋਂ ਪੜ੍ਹ ਕੇ ਕੁਛ ਪਰਸੈਂਟ ਉਹਨਾਂ ਦੀ ਮੈਂ ਹੈਲਪ ਕਰ ਸਕਿਆ ਅਤੇ ਬੱਚੇ ਲੱਗ ਗਏ, ਕਿਉਂਕਿ ਤੁਹਾਡੇ ਮਾਂ ਪਿਓ ਦੇਣਗੇ ਦਵਾਵਾਂ, ਤੁਹਾਨੂੰ ਤਾਂ ਦੇਣਗੇ ਦੇਣਗੇ, ਨਾਲ ਕੀ ਪਤਾ ਸਾਡੇ ਵਰਗਿਆਂ ਨੂੰ ਵੀ ਮਿਲ ਜਾਣਗੀਆਂ ਇੱਕ ਅੱਧੀ ਦਵਾ, ਠੀਕ ਹੈ। ਦਵਾਵਾਂ ਦੇ ਵਿੱਚ ਬਹੁਤ ਵੱਡਾ ਅਸਰ ਹੁੰਦਾ, ਤਾਂ ਭਲਾ ਕਰੋ ਜਿੰਨਾ ਕਰ ਸਕਦੇ ਹੋ। ਬਾਕੀ ਮੈਂ ਜਿਵੇਂ ਕਹਿੰਦਾ ਹੁੰਦਾ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਸਿੱਖੋ, ਬਾਕੀ ਲੈਂਗੁਏਜ ਤਾਂ ਪੜ੍ਹੋ ਪੜ੍ਹੋ। ਦੇਖੋ ਪੰਜਾਬੀ ਕੀ ਆਪਣੀ ਮਾਂ ਬੋਲੀ ਹੈ, ਅਤੇ ਜਿਹੜੀ ਅੱਜ ਕੱਲ੍ਹ ਅਲੋਪ ਹੁੰਦੀ ਜਾ ਰਹੀ ਹੈ ਘਰਾਂ ਦੇ ਵਿੱਚ ਵੀ ਅਤੇ ਬਾਹਰ ਵੀ, ਅਤੇ ਮੇਰੀ ਗੁਜ਼ਾਰਿਸ਼ ਹੈ, ਠੀਕ ਹੈ, ਆਪਣੀ ਲਾਈਫ ਦੇ ਵਿੱਚ ਇੱਕ ਅੱਧਾ ਟੀਚਾ ਲੈ ਕੇ ਚੱਲਿਆ ਕਰੋ, ਠੀਕ ਹੈ। ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪ ਜੀ ਨੂੰ ਪਤਾ ਕਿ ਲਾਈਵ ਲੈਕਚਰ ਵਾਸਤੇ ਘੱਟੋ ਘੱਟ ਮੈਨੂੰ ਚਾਹੀਦੇ ਆ 1000 ਸਬਸਕ੍ਰਾਈਬਰ ਚਾਹੀਦੇ ਆ, ਠੀਕ ਹੈ। ਹਜੇ ਤੱਕ ਆਪਣੇ ਹੋਏ ਆ 150, ਠੀਕ ਹੈ। ਦੇਖੋ 1000 ਜਦੋਂ ਸਬਸਕ੍ਰਾਈਬਰ ਹੋ ਗਏ, ਇਹਦੇ ਵਿੱਚ ਮੇਰੀ ਤਾਂ ਚਲੋ ਜਿਹੜੀ ਹੋਊਗੀ ਹੋਊਗੀ ਚੜ੍ਹਤ ਚੜ੍ਹਾਈ ਕਹਿ ਸਕਦੇ ਜਿਹਨੂੰ, ਠੀਕ ਹੈ। ਬਾਕੀ ਤੁਹਾਡੀ ਚੜ੍ਹਾਈ ਕੀ ਹੋਊਗੀ, ਆਪਾਂ ਲਾਈਵ ਕਲਾਸਾਂ ਲੈਣ ਲੱਗ ਜਾਵਾਂਗੇ। ਲਾਈਵ ਦੇ ਵਿੱਚ ਜਿਹੜਾ ਸਵਾਦ ਆਊਗਾ ਨਾ, ਤੁਸੀਂ ਦੇਖਿਓ ਫਿਰ ਕਿਵੇਂ ਆਪਾਂ ਨਾਲ ਦੇ ਨਾਲ ਡਾਊਟ ਕਲੀਅਰ ਕਰਦੇ ਚੁਟਕੀਆਂ ਦੇ ਵਿੱਚ, ਕਿਉਂਕਿ ਅੱਗੇ ਆਪਾਂ ਮੈਥ ਕਰਨਾ, ਰੀਜ਼ਨਿੰਗ ਕਰਨੀ ਆ, ਠੀਕ ਹੈ। ਆਪਾਂ ਰੀਜ਼ਨਿੰਗ ਸਟਾਰਟ ਕਰਨੀ ਆ ਹੌਲੀ ਹੌਲੀ, ਤਾਂ ਰੀਜ਼ਨਿੰਗ ਦੇ ਵਿੱਚ ਲਾਈਵ ਦੇ ਵਿੱਚ ਹੀ ਬੈਸਟ ਮਤਲਬ ਬੈਨੀਫਿਟ ਜ਼ਿਆਦਾ ਹੋਊਗਾ, ਕਿਉਂਕਿ ਦੇਖੋ ਕੰਪਿਊਟਰ ਹੋ ਗਿਆ, ਅਕਾਊਂਟ ਹੋ ਗਿਆ, ਤਾਂ ਤੁਸੀਂ ਆਫਲਾਈਨ ਵੀ ਦੇਖੀ ਜਾਓ, ਕੋਈ ਚੱਕਰ ਨਹੀਂਗਾ, ਠੀਕ ਹੈ। ਅਤੇ ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਉਹਨਾਂ ਨੂੰ ਜਿਹੜੇ ਪਹਿਲੀ ਵਾਰੀ ਆਏ ਆ, ਉਹ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਠੀਕ ਹੈ। ਬਾਬਾ ਸਭ ਦਾ ਭਲਾ ਕਰੇ, ਸਰਬੱਤ ਦਾ ਭਲਾ।